लो जी भाई बापू दे पांच किले जेडे इधर मांडे च दस किले रहिंदे ते पांच किले दा बापू दे गए बड्डे एक क्यारा रह गया थोड़ा जिहा गिल्ला गिले का के रह गया भाई नेला काला क्या कहना कह रहा काली काली जी वढ़ रहा कुछ नहीं निकल रहा है 20 क्विंटल पूरा टैंक भरिया यार फुल ला आ तकाली गण के दाना देख के आ जा है यार फुल टैंक भरिया 20 क्विंटल कणक दी जिहड़ी हुण कढ़ी आ आज अपनी गाड़ी कनक सुबह ही सुबह काट रही है बापू के खेत पे। सत श्री अकाल जी भाई सारे नूं स्वागत है जी साडे यूट्यूब चैनल ते थोड़ा सारे दा और वेलकम है नवे ब्लॉक च समेर दा टाइम है भाई 6:30 हो गए अज सज रही 5:30 बापू रे ले है जी ठाल बापू कहदा भी अज मेरे मशीन लाओ उधर संत दे बढ़ने दी सामको संत रास्ते च घेर के खड़ गया कहना मेरे बढ़ो पहला बापू दे बाद च लायो वो सामको गुस्से हो गया जो मना पैना वह चलो अज बापू तो लगे हैं जी शुरुआत करना। बाकी पिछली वीडियो कई मेरे वीरिया ने थोड़े जे कमेंट करे थे एक दो कहना वीरे तू मशीन अपनी समझ के चला यार काले को तेरा लास्ट सीजन लगता वीरे सीजन की गल नहीं हैगी हूँ मेरा भीर गुस्सा भी ना करो पता क्या चक्कर और जे अपा ना 30 किले बढ़ने तो 70 घेरे बढ़ना मैं तो 30 किले होंगे भीरे जो खिंचाई नहीं करूँगे ना और जीरी जी तुम मान लो हिसाब ला लो तुम बाकी कमेंटा दस्यो सारे मशीन वाले भाई भी जीरी जी तुम किन्ने किन्ने किले कर दें दिहाड़ी के भाई असं उ 12-13 किलिया पर जो ना खिंचाई करना और जीरी 10 किलिया की मशीन उपर नहीं टपती जिन्ना मर्जी जोर ला ली यार खिंचाई करके मशीन 16-17 किलिया मसी जाती है बहुत भाई खिच धो करनी पैंती आ मैनू पता मैं किकन करना हूँ तुम कणक द ही ला लो 35 किले भाई बड़े एरिए जिते बड़ा बड़े प्लाट आ उत्थे भाई 40-45 किले करती है मशीन मैं तुम घाव ला लो खत्तियाँ जे भाई लत्तां दिखाउण लग जांदे सारी दिहाड़ी आ तुहानू तो उंगलियां देख लो इधर स्टेयरिंग घुमा घुमा के उंगली के स्टेयरिंग इन्ने गेड़े देने पैने उंगलियां देखो जख्म होए पए आ बहुत बुरा हाल होया भाई मेरा भी इहो जे कमेंट ना करिया करो बहुत भाई तुहानू पता है भी खत्तियां तुसीं देखदे ही आ किन्नी वार कटर उतरदा किन्नी वार पैंदा कई वार किले 3 घेरे भी हो जांदे कई वार 4 भी हो जांदे आ इक भाई बट्टा इन्ने डौला इंडिया इंडियां भी मैनू सीजन दे बाद सरजीत राठर को जरूर जाना पैंदा इक वार ढोई जी मटकाउण वास्ते दुखन लग जाते भाई एक सीट दूई लाई हुई है कार वाली करके अपना ना भाई अपनी समझ के चलाने कि भाई 400 किले दे लवे तवे जो फिरते हैं ऊँ भाई 400 किला सौखा नहीं हुंदा भीरे बहुत औखा है मैनू पुछ के देखो भी जिन्नी जिहड़े हिसाब का खिंचाई करदा भाई जी हुण नवीं मशीन जे हुण इहना दी खिंचाई करी फिर दसो करी कर हुण 6 महीने घर खड़ना इन्हें तुम आपे हिसाब लाओ जीरी तक घर खड़ी नहीं तो कोई रुपया कमा के देना आई तो 10 दिन चलने दें तुम देख लो 10 अप्रैल में चली थी अज 20 होगी बा बापू की जीरी रहेगी कणक बापू की वढ़ के अपने खड़ जाना बस भी वह दसो खड़ी नहीं भीरे कमाई करनी नहीं है चीज़ भी देखो सामभ के रखी दी है साफ सफाई आ बाकी रिपेयर तुम्हें पता ही है भी वधिया करते हैं सीजन च तो कोई दिक्कत नहीं आती हैगी अज बापू दे लगे वढ़न मंड च आ गए सजरे सजरे सवेरे सवेरे बापू ने ले ठाल कहना भी मंड च मेरी वढ़ो पैना अज चलो करते हैं हुण कम स्टार्ट भी किहड़ा बीज आ किहड़ा नहीं बापू भुल गया बरबट बीज पता नहीं इहनू मैं बरबट पहला वढ़ना उस भाई लोट आ जांदा ना सजरे सजरे ये कहना मैनू बरबट का पता ही नहीं है भी किहड़ा बरबट बीज आ चलो मिलदे हां बापू नूं तुहानूं मिलाउणा उधर लो जी मशीन नूं ऐन तेल पानी करता आ कणका बापू दी गुल्ली डंडा तां है ही नहीं जिवें बापू मां गुल्ली डंडा तां है ही नहीं ਹੋਰ ਸੁਣਾ ਫਿਰ ਪਾਣੀ ਵਿੱਚ ਨਹੀਂ ਜਮਾਈ ਹੈਗਾ ਹਾਂ ਪਾਣੀ ਵਿੱਚ ਨਹੀਂ ਜਮਾਈ ਹੋਰ ਸੁਣਾ ਵੇ ਹਾਲ ਚਾਲ ਕਿਵੇਂ ਤੇਰਾ ਕਿਹੜਾ ਬੀਜ ਹੈ ਇਹ ਪਾਣੀ ਵਿੱਚ ਨਹੀਂ ਹੈਗਾ ਜਮਾਈ ਕਿਹੜਾ ਬੀਜ ਹੈ ਇਹ ਉਹ ਬੀਜ ਤਾਂ ਇਹ ਮੈਂ ਕਹਿੰਦਾ 30-80 ਹੈ ਬਰਬਟ ਕਿੱਥੇ ਤੂੰ ਫੇ ਭੁੱਲ ਗਿਆ ਬਰਬਟ ਬੀਜ ਕੇ ਤੂੰ ਨਹੀਂ ਪਤਾ ਹੈ ਕਾਹਨ ਕਿਹੜੇ ਕਮੀਜੀ ਬੀਜ ਹੈ ਨਾ ਇਹ ਬੀਜੀ ਸੀ ਹਾਂ ਮੈਂ ਕਹਾ ਬੀਜ ਪਾਏ ਤੇ ਕੱਲੇ ਕੱਲੇ ਇਹ ਤਾਂ ਹੋਰ ਹੈ ਬਰਬਟ ਤਾਂ ਹੈ ਨਹੀਂ ਇਹ ਅੱਛਾ बल दे लिया मुड़ी पई गुल्ली डंडा तो है बापू दी कणक भाई देख लो जमा ही नहीं है साफ पई है ना आ एक गेड़ा जहा है बरबट का है बापू आ एक गेड़ा जहा है बरबट का देखो भाई चिट्टी चिट्टी बरबट का लाइद ही पता लग जाता है अज बदल भी होया ओ बापू अज बदल भी होया पे
ਬੱਦਲ ਦੇਖੋ ਬਾਈ, ਹਵਾ ਵੀ ਚੱਲਦੀ ਆ, ਠੰਡੀ ਠਾਰ ਹਵਾ ਚੱਲਦੀ ਆ, ਬੱਦਲ ਹੋਇਆ ਹੈ ਪੂਰਾ। ਅਜੇ ਜੇ ਕੰਮ ਤਾਂ ਹੁਣ ਆਇਆ ਨਹੀਂ, ਮੰਡੇ ਜੋ ਤੂੜੀਆਂ ਤਾੜੀਆਂ ਦਾ ਕੰਮ ਆ, ਅਜੇ ਤਾਂ 5-7 ਦਿਨ ਨਾ ਪਵੇ ਤਾਂ ਵਧੀਆ ਗੱਲ ਆ। ਜਿੱਧਰ ਯੂਪੀ ਕੈਸੇ ਹੋ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਕਿਆ ਹੋ ਰਿਹਾ? ਮੌਸਮ ਠੰਡਾ ਹੈ, ਵਾਤਾਵਰਨ ਯਹਾਂ ਅੱਛਾ ਹੈ, ਪਾਪੂਲਰ ਬਹੁਤ ਆ ਨਾ ਯਹਾਂ। ਬਸ ਹੋ ਗਿਆ, ਆਹ ਸੀਜ਼ਨ ਖਤਮ ਹੋ ਜਾਏ, ਕੱਲ੍ਹ ਗੱਡੀ ਖੜ ਜਾਏਗੀ। ਬਸ ਹੁਣ ਕਿਆ ਵਗੈਰੇ ਰਹਿ ਗਿਆ, ਹੋਰ ਹੋਰ ਬਾਕੀ ਪੱਖਿਆਂ ਦਾ ਬਾਈ ਨਜ਼ਾਰਾ ਲਿਆਂਦਾ ਮੈਂ ਪੱਖਿਆਂ ਨੇ, ਜਿਹੜੇ ਮੇਰੇ ਵੀਰ ਕਈ ਪੁੱਛਦੇ ਤੇ ਪੱਖਿਆਂ ਦਾ ਬਾਈ, ਪਹਿਲਾਂ ਦੇ ਫਰ ਇੱਕ ਘੁਮਾਤੇ ਤੇ ਉਹਦੇ ਫਰ ਇੱਧਰ ਨੂੰ ਇੱਕ ਸਾਈਡ ਨੂੰ ਮਾਰਦੇ ਕਰਤੇ ਤੇ ਉੱਪਰੇ ਮਰੀ ਜਾਂਦਾ ਤਾ ਬਾਈ, ਹੁਣ ਆਪਾਂ ਨੇ ਫਰ ਦੋ ਇੱਕ ਉੱਧਰ ਨੂੰ ਇੱਕ ਇੱਧਰ ਨੂੰ ਪਾਏ ਹੋਏ ਆ, ਬੜਾ ਵਧੀਆ ਸਿਸਟਮ ਫਿੱਟ ਆ ਗਿਆ ਨਾ, ਬੜਾ ਫਾਇਦਾ ਇਹ ਚੀਜ਼ ਦਾ। ਚਲੋ ਹੁਣ ਚਲਾਉਂਦੇ, ਕਰਦੇ ਹਾਂ ਸਟਾਰਟ ਕੰਮ। ਆਜ ਆਪਣੀ ਗਾੜੀ ਕਣਕ ਸੁਬਹ ਕਾਟ ਰਹੀ ਹੈ ਬਾਪੂ ਕੇ ਖੇਤ ਪੇ, ਔਰ ਹੋ ਸਕਤਾ ਹੈ ਸੀਜ਼ਨ ਕਾ ਲਾਸਟ ਦਿਨ ਹੋ, ਦੇਖਤੇ ਹੈ ਕੱਲ੍ਹ ਕਾ ਕਾਮ ਮਿਲਤਾ ਹੈ ਜਾਂ ਨਹੀਂ, ਚਲੋ ਦੇਖਤੇ ਹੈ। ਗਾੜੀ ਕੈਸੀ ਕਟਾਈ ਕਰ ਰਹੀ ਹੈ ਸੁਬਹ ਸੁਬਹ, सामने अपने बापू का ट्रैक्टर महिंद्रा खड़ा हुआ है, वो उधर अपना बापू खड़ा है, अभी देखते हैं बापू से पूछ के अपने कनक कैसे बढ़ रहे हैं, गेहूं कैसे कट रहे हैं। ਬਾਪੂ ਜੀ ਸਤਿ ਸ਼੍ਰੀ ਅਕਾਲ। ਬਾਪੂ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇਹ ਸਾਰੇ ਲੋਕਾਂ ਕੋਲ ਨਾ ਹਾਂ ਜਣਾਂ ਨੂੰ ਪਲਾਟ ਕੱਟ ਕੇ ਦਿੱਤੇ ਵੀ ਦੋ 5-5 ਕਿੱਲਿਆਂ ਦੇ। ਚਲੋ ਦੇਖਤੇ ਹੈ ਕਿਆ ਨਿਕਲਦਾ ਹੈ, ਜੋ ਉੱਪਰ ਵਾਲੇ ਲਿਖਿਆ ਬਈ ਮਿਲੇਗਾ ਮਿਲੇਗਾ ਗਰਮੀ ਦਾਣੇ ਖੜਾ ਖੁੱਲਣੇ ਨੀ ਦਿੰਦਾ। ਆਪਣੀ ਗੱਡੀ ਦਾ ਟੈਂਕ ਭਰ ਗਿਆ ਹੈ ਔਰ ਆਪਣਾ ਬਾਪੂ ਟਰੈਕਟਰ ਲੈਣ ਕੇ ਲਿਆ ਗਿਆ ਹੈ, ਦੇਖੋ ਬਹੁਤ ਹੀ ਆਸ ਹੋ ਰਿਹਾ ਹੈ ਆਪਣਾ ਬਾਪੂ ਗੇਹੂੰ ਕੱਟ ਰਹੇ ਹੈ, ਬੜਾ ਜੀ ਪਤਲਾ ਹੀ ਨਹੀਂ ਹੁੰਦਾ ਹੈ ਗੇਹੂੰ, ਚਲੋ ਦੇਖਦੇ ਹਾਂ ਅੱਗੇ।
ऊपर चढ़ गया ट्राली के। अब देख रहा है अपने कनक कैसे निकल रहे हैं। चलो दिखाते हैं आप लोगों को भी।
अभी दिखाएंगे दिखाएंगे। जी भाइयों, आज अपने बापू के खेत में गाड़ी चल रही है और गेहूं कट रहा है। देखिए बापू के खेत में किसी ने पानी छोड़ दिया है और अपने बापू का खेत कुछ छूट जाएगा कटने के लिए। ये देखिए गड्डी अपनी वहाँ तक गई फिर वापस आई, बहुत ही दिक्कत से वापस हुई गाड़ी। एक डेढ़ बीघा गेहूँ छूट जाएगा अपने बापू का, फिर कभी कटेंगे। ये देखिए फिर गाड़ी इधर गई वहाँ तक, फिर से गाड़ी वापस आई। ये एरिया पूरा ही अब छूट जाएगा, दो चार दिन में काटेंगे इसको। फिर चलो देखते हैं दो चार दिन में। इधर तो सही एरिया है, गाड़ी अपनी चल रही है। लो जी भाई, बापू दे पंज किले जिहड़े इधर मांडे च 10 किले रहिंदे ते 5 किले दा बापू दे गए बड्डे, 1 क्यारा रह गया थोड़ा जिहा गिल्ला गिल्ले करके रह गया भाई, नहीं तां नबेड़े दित्ता दा, बाकी सारा नबेड़ता। देखो बापू दा भाई झाड़ भी चंगा है, 16 ते 15 ते 20 दे विच विच आऊगा, बहुत वधिया बापू दा झाड़ निकलिया। बापू पूरा खुश है अज, बापू कहिंदी पार्टी भी करूगा अज, बापू हुण ठंडा ठुंडा ही मंगाएंगे बापू दे, माड़ा दिन जिहा चढ़ जावे। होर ये 15-7 का ट्राला जी, देखो वो कणक लग गई, देखना वो देखो उपरली पत्ती तक आ गई, दो पत्तियां थले खाली है, बस दो पत्तियां खाली आ, उसके बाद फिर भर जूगा। दो टैंक होर बने अच, इन्हें च फुला बहुत झाड़ आई मंड च, कणक वधिया बापू भाई सेवा, बापू की सेवा भी भाई तुम्हें देखी ही है, सब्जी भाजी जिहड़ा को मर्जी होया बापू सेवा बहुत करता, हरेक चीज़ की तरीके का चलता है। पतला पतला पानी ऐतकी बापू ने तो लाया, ऐतकी गुआंढ़ियां नहीं लाता बापू के खेतों को पतला पतला पानी। चलो हुण चलते हैं उत्थे बिंदर दे कोल, 5 किले बापू दे वढ़ने आ, देखदे उत्थे भी क्या झाड़ झूड़ निकलता। जी बापू की दूई कणक कोल भी आ खड़ी है बापू की सारी लाइन, वह पर खुडा लवा लैन दी उन्होंने बढ़ा ली, उस बार बापू की लाइन रह गई सिरे तकर सारी, बाकी एरिया भाई साफ हो गया।
ਹੈ ਵੀ ਅੱਜ ਦੀ ਦਿਹਾੜੀ ਦਾ ਹੀ ਕੰਮ ਆ। ਕੱਲ ਨੂੰ ਤਾਂ ਮੈਨੂੰ ਲੱਗਦਾ ਵਿਹਲੇ ਆ, ਅੱਜ ਚੌਧਰੀ ਦੇ ਰਹਿੰਦੇ ਹਾਂ, ਦਸ ਬਾਰਾਂ ਦਸ ਪੰਜ ਸੱਤ ਕਿੱਲੇ ਚੌਧਰੀ ਦੇ ਹਾਂ, ਪੰਜ ਕਿੱਲੇ ਬਾਪੂ ਦੇ, ਚਾਰ ਕਿੱਲੇ ਸੰਤ ਦੇ, ਤਿੰਨ ਬਾ ਉਹਦੇ ਬਾਅਦ ਤਾਂ ਮੈਨੂੰ ਲੱਗਦਾ ਨਹੀਂ ਵੀ ਕਿਸੇ ਦੇ। ਗੁਰਪ੍ਰੀਤ ਦੇ ਰਾਤ ਵੱਢੇ ਗਏ, ਨਿੰਮੇ ਦੇ ਵੀ ਵੱਢਤੇ, ਉਹ ਵੀ ਤੁਹਾਨੂੰ ਦਿਖਾਊਂਗਾ ਵੀਡੀਓ 'ਚ, ਅੱਜ ਵਾਲੀ ਵੀਡੀਓ 'ਚ ਪਾਵਾਂਗੇ, ਨਿੰਮੇ ਦੇ ਸ਼ੋਰਟ ਵੀ ਰਹਿ ਗਏ ਦੇ। ਬਾਕੀ ਕੰਮ ਤਾਂ ਹੁਣ ਨੇੜ 'ਚ ਆ, ਬਾਕੀ ਹੋਰ ਵੀ ਦੇਖਦੇ ਹਾਂ, ਇੱਕ ਸੀਜ਼ਨ ਮਿਲਦਾ ਐਮ ਪੀ ਦਾ ਮਿਲਦਾ, ਅਜੇ ਦੇਖਦਾ। ਵੀਹ ਦਿਨ ਤੱਕ ਬੰਦੇ ਨੇ ਕਿਹਾ ਵੀ ਦੇਖਦਾ, ਮੈਂ ਏਰੀਆ ਦੇਖ ਕੇ ਆਊਂਗਾ, ਕਹਿੰਦਾ ਪਹਿਲਾਂ ਜਾ ਕੇ ਫਿਰ ਮੈਂ ਤੈਨੂੰ ਫੋਨ ਕਰੂੰਗਾ ਵੀ ਤੂੰ ਆ ਜਾਈ, ਉਹ ਵੀ ਤੁਹਾਨੂੰ ਦੱਸਾਂਗੇ ਕਾਹਦਾ ਸੀਜ਼ਨ ਆ, ਅਜੇ ਨਹੀਂ ਦੱਸਣਾ, ਅਜੇ ਦੱਸਾਂਗੇ ਥੋੜ੍ਹਾ ਜਿਹਾ, ਜਿੱਦਾਂ ਜਾਵਾਂਗੇ ਜਦੋਂ ਦੱਸਾਂਗੇ ਗੱਲ ਬਣੂਗੀ ਤਾਂ ਹੀ। ਚਲੋ ਹੁਣ ਬਾਪੂ ਦੇ ਵੀ ਪੜ੍ਹਦੇ ਹਾਂ, ਕਰਦੇ ਹਾਂ ਸ਼ੁਰੂਆਤ ਉਰੇ ਵੀ। ਯੂਪੀ ਵਾਲਾ ਉੱਗਰ ਲਾਉਣ ਲੱਗਿਆ, ਉੱਗਰ ਨਹੀਂ ਨਿਕਲਦਾ ਬਾਈ, ਇਹਦੇ ਚੀਨਾ ਹਜੇ ਆਇਆ ਨਹੀਂ ਜੀ, ਚੀਨਾ ਰਾਤ ਬਾਰਾਂ ਇੱਕ ਵਜੇ ਗਿਆ ਵਿਚਾਰਾ, ਉੱਗਰ ਪਿੱਛੇ ਤੇ ਜਾ ਕੇ ਲੱਤਾਂ ਮਾਰਦਾ ਉੱਗਰ ਦੇ ਤਾਂ ਉੱਗਰ ਨਿਕਲਦਾ। ਹਾਂਜੀ ਬਾਈ, ਬਾਪੂ ਕੇ ਦੂਸਰੇ ਖੇਤ ਪੇ ਆ ਚੁੱਕੇ ਹੈ, ਮਤਲਬ ਕਿਆ ਕਿ ਬੜ ਲਿਆ ਹੈ, ਉਧਰ ਤੋਂ ਗੇਹੂੰ ਮੈਂ ਮੰਦੀ ਥੀ, ਪਾਣੀ ਭਰ ਹੋਇਆ ਤਾਂ ਜ਼ਿਆਦਾ। ਚਲੋ ਦਿਖਾਤੇ ਹੈ ਬਾਪੂ ਕਾ ਦੂਸਰਾ ਖੇਤ ਮੈਂ, ਕੈਸੇ ਕਿਉਂ ਨਿਕਲਤੇ ਹੈ। ਇਹ ਕਿਸੀ ਬਾਈ ਕਾ ਮਹਿੰਦਰਾ ਕਾ ਟਰੈਕਟਰ ਖੜਾ ਹੈ, ਅਰਜੁਨ 605। अभी क्या हुआ था भाई, गाड़ी में कसी आ गई थी आगे, कसी पता नहीं किसी ने डाल दी थी। अच्छा हुआ अपना ब्लेड नहीं टूटा गाड़ी का, ब्लेड बच गया। कपड़ा मार यार। ਲਓ ਜੀ ਬਾਪੂ ਦੇ ਬਾਈ 2.5 ਕਿੱਲਿਆਂ ਦੀ ਲੈਨ ਇੱਕ ਵੱਢ ਹੋ ਗਈ, ਦੋ ਗੇੜੇ ਉੱਪਰ ਲੱਗੇ ਹੋਏ, ਝਾੜ ਬਹੁਤ ਆ ਬਾਪੂ ਦਾ। ਆ ਦੇਖੋ ਜੀ ਬਾਪੂ ਦੀ ਕਣਕ, ਓ ਬਾਪੂ ਦੇਖ ਲਾ ਕਾਲਾ ਕਿਆ ਕਹਿੰਦਾ, ਕਹਿੰਦਾ ਕਾਲੀ ਕਾਲੀ ਜੀ ਵੱਢ ਰਹਾ, ਕੁਝ ਨੀ ਨਿਕਲਣ ਹੈਗਾ। ਹੈ 20 ਕੁਇੰਟਲ ਪੂਰਾ ਟੈਂਕ ਭਰਿਆ ਫੁੱਲ, ਲੈ ਆ ਤਕਾਲੀ ਕਣਕ ਦਾਣਾ ਦੇਖ ਕੇ ਆਇਆ ਜਾ। ਹੈ ਐਨ ਫੁੱਲ ਟੈਂਕ ਭਰਿਆ 20 ਕੁਇੰਟਲ ਕਣਕ ਦੀ, ਜਿਹੜੀ ਹੁਣ ਕੱਢੀ ਆ ਫੁੱਲ ਭਰਿਆ ਇਹਨੇ ਟੱਕਰ ਚੱਕ ਕੇ, ਨਜ਼ਾਰਾ ਲਿਆ ਤਾ ਤੇਰੀ ਕਣਕ ਨੇ ਤਾਂ। ਬਰਬਟ ਇਹ ਆ, ਤੈਨੂੰ ਦੱਸਿਆ ਨੀ ਬਰਬਟ ਬੀਜ ਸਭ ਤੋਂ ਵਧੀਆ ਨਿਕਲਦਾ। ਆ ਬਰਬਟ ਬੀਜ ਤਾਂ ਬਾਈ ਜਿਹੜਾ ਭੁੱਲ ਗਿਆ ਤਾ ਬਾਪੂ, ਸਵੇਰੇ ਬਾਪੂ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ, ਸਾਚਰੇ ਨੇ ਇਹੇ ਲਾਉਣੀ ਸੀ ਅਸੀਂ ਆ ਕੇ। ਬਲ ਦਾ ਦੇਖ ਲਾ ਕਿੱਡੀ ਆ, ਠੀਕ ਹੈ ਤੇਰੀ ਕਿਸਮਤ ਤੇਜ਼ ਆ, ਕਿਸਮਤ ਤੇਜ਼ ਆ ਤੇਰੀ। ਕਾਲੇ ਉਹਰੀ ਟੋਬੇ ਦਾ ਪਾਣੀ ਲਾਉਂਦੇ ਆ ਜੀ, ਇਹਦੇ ਕੋਲ ਫਸਲ ਜ਼ਿਆਦਾ ਹੁੰਦੀ, ਜਿਵੇਂ ਹੀ ਫੂਕ ਲੈਂਦੇ ਆ ਬਾਪੂ। ਹਾਂ ਕਾਲੇ ਦੀ ਕਣਕ ਤੇ ਆਹ ਦੇਖ ਲਾ, ਇਹਨੂੰ ਐਂ ਤਾਂ ਵੀ ਜੀਰਾ ਉਹ ਚ ਵੀ, ਮੈਂ ਤਾਂ ਹੀ ਨਾ ਘੇਰਾ ਅਲੱਗ ਕਰਾ ਕੇ ਨਾ ਉਹ ਵੱਢ ਲਾ, ਪਹਿਲਾਂ ਬੀਜ ਰੱਖ ਲੂੰਗਾ ਮੈਂ, ਉਹ ਹਲੀ ਇਹਦੇ ਨਾਲੋਂ ਵੀ ਵਧੀਆ ਨਿਕਲੇ ਜੀ। ਹਾਂ ਪੂਰਾ ਮੋਟਾ ਦਾਣਾ ਹੈ ਨਾ, ਇੰਨਾ ਰੋਟੀ ਲਿਆਇਆ ਉਧਰ ਤੈਂ ਖਾਣੀ ਆ, ਤਿੰਨਾਂ ਦੀ ਚੱਲ ਖਾ ਲੈ ਇੱਕ ਅੱਧੀ, ਉੱਥੇ ਘਰ ਰੱਜਣਾ। ਅਰਥਵੀਰ ਵਾਲਾ ਟਰੈਕਟਰ ਸਟਾਰਟ, ਧੱਕਾ ਸਟਾਰਟ ਆ ਬਾਈ, ਤਾਂ ਕਿ ਨਹੀਂ ਮੰਦ ਨਹੀਂ ਕਰਦੇ ਸਟਾਰਟ ਇਹ ਆ। ਹੋਰ ਜਿੰਨੇ ਹੋਰ ਰੋਟੀ ਲਿਆਇਆ ਫਿਰ, ਰਾਤ ਕਿੰਨੇ ਵਜੇ ਗਏ? 2.5 ਕਿੱਲੇ ਉਹਨੇ ਰਾਤ ਨੂੰ, ਸਾਰੀ ਰਾਤ ਲੱਗੇ ਰਹਿੰਦੇ ਉਹਨਾਂ ਨੂੰ ਇਹ। ਹਾਂ ਬਾਪੂ 2.5 ਕਿੱਲੇ ਉਹਨੇ ਸਾਰੀ ਰਾਤ ਲੱਗੇ ਰਹਿੰਦੇ ਉਹਨਾਂ ਨੂੰ। ਡੇਢ ਕਿੱਲਾ ਸਾਰੀ ਰਾਤ ਚ, ਕਮਾਲ ਹੀ ਕਰਤੀ ਉਹਨੇ ਤਾਂ। ਮੈਂ ਕਰ ਦੂੰਗਾ ਕੋਈ ਨੀ, ਕਦਰੀ ਨੂੰ ਕਰਦੀ, ਲਾਈਟਾਂ ਨੂੰ ਵੀ ਕਰਨੀ ਜੀ ਨੇ, ਲਾਈਟਾਂ ਨੂੰ ਵੀ ਕਰਨੀ ਗਰੀਸ, ਸਾਰੇ ਕਰਦੀ।
चलो भाई रोटी खा लिए फिर मिलते हैं। ठीक है भाई भी भर के मैं कहना दुए च भी पै जानी थोड़ी जी आज पा के मैं दुए च भी पै जानी थोड़ी जी खाली है। भर चलिया ट्राला हूं बस थोड़े जे बुकू दी कसर है जी बापू ने ट्राला ये भी फुल हो जाना भर जाना जी दो जी बापू ने कणक फाटो चली जी एक दो घेरा रह गया जी बापू ने बस बापू ने कम निपट जाना जी मौसम भी खराब है जी बदलवाई पूरी हो पी है पूरी बदलवाई हुई पी है किणियां भी कितने कितने थोड़ी थोड़ी किरियां गिरती हैं कितने कितने जाना फिर अपने संत बाई दे चलो मिल रहे हैं संत बाई नू भर गया ट्राला पर पीछे है थोड़ा जहा पैड़ा है दो गेड़े रह गए जी सामने चल फिर चल बापे ले जा उड़े मैं ले आना चल फिर चल चल ठीक है महान तू जी कण कहूंगा उतन कर ले रखी रखी टाइम साजरे मरा जा ठीक है बाबे मेरे लो जी मशीन रोड ते उपर चढ़ गई जी इधर बापू की कणक सारी बड हो गई जी भाई चलिया जी हुण चलिया जी संत दे जी संत भाई नाल मिलते जी चलो जी Thank you.
ਜਾਂਦੀ ਸੀ ਨਾ ਤੇ ਮੇਰੇ ਬਾਪੂ ਤੇ ਲੈ ਕੇ ਚੱਲੇ ਸਮਾਂ ਦਾ ਸੰਤ ਰੁੱਸ ਗਿਆ ਮਨਾਉਣਾ ਪੈਣਾ ਮੰਨ ਗਿਆ ਬਾਈ ਮਨਾ ਲਈ ਜਨਾਨੀਆਂ ਵਾਂਗ ਰੁੱਸ ਕੇ ਨੱਠ ਗਿਆ ਸੰਤ ਕਿਆ ਹੋ ਗਿਆ ਤਾ ਲੈ ਗਿਆ ਮੇਰੇ ਕੋਲ ਕਾਲਾ ਉੱਥੇ ਹੁਣ ਜਫੇ ਲੱਗ ਗਿਆ ਪਾਉਣੇ ਯਾਰ ਮੇਰਾ ਛੋਟਾ ਭਾਈ ਨੀ ਮੇਰਾ ਬੜਾ ਭਾਈ ਨੀ ਯਾਰ ਮਜਬੂਰੀ ਸੜੀ ਸਮਝ ਲਿਆ ਕਰ ਫੇਰ ਮੈਂ ਉੱਥੇ ਹੀ ਖੜਾ ਡਾਕਟਰ ਮਹਾ ਤੂੰ ਪੜਾ ਦੇ ਚੱਲ ਮੈਂ ਪੜਾ ਆਉਂਦਾ ਕਹਿੰਦਾ ਮੈਂ ਲਾਗਾ ਪੜ ਦੂੰਗਾ ਮੈਨੂੰ ਕਹਿੰਦਾ ਲਾ ਦਾਤੀ ਬਣਾ ਦੇ ਹੱਥ ਚ ਮੈਂ ਕੱਢੂਗਾ ਮੈਂ ਫਿਰ ਮੈਂ ਕਿਹਾ ਚੱਲ ਯਾਰ ਕੋਈ ਨੀ ਮੈਂ ਬਟਨ ਬੜਾ ਲਾ ਬਾਈ ਬੱਦਲ ਆ ਇਹ ਵੀ ਕਹਿੰਦਾ ਵੀ ਚੱਲ ਇਹਦਾ ਤੂੜੀ ਦਾ ਕੰਮ ਚੱਲਦਾ ਹੈ ਤੁਹਾਨੂੰ ਪਤਾ ਹੀ ਸੀਜ਼ਨ ਚੱਲਦਾ ਜ਼ੋਰ ਦਾ ਉਹੀ ਆ ਹਨਾ ਤੁਹਾਨੂੰ ਪਤਾ ਯਾਰ ਇਕੱਲੇ ਇਕੱਲੇ ਬੰਦੇ ਆ ਇਕੱਲਾ ਇਕੱਲਾ ਹੈਗਾ ਬਾਈ ਚੱਲ ਆਇਆ ਵੀ ਹਿੰਮਤ ਹਿੰਮਤ ਮਾਰ ਕੇ ਵਿਚਾਰਾ ਚਲਾਈ ਜਾਂਦਾ ਤੂੜੀ ਵਾਲੀ ਵੀ ਨਹੀਂ ਸੰਤ ਬਾਈ ਹੋਰ ਹੁੰਦਾ ਤੇਰੀ ਜਗ੍ਹਾ ਤੂੜੀ ਵਾਲੀ ਨੀ ਚੱਲਣੀ ਖੇਤੀ ਹੁੰਦੀ ਜੀ ਨਹੀਂ ਇੱਧਰ ਖੇਤੀ ਵੀ ਤੇਰੀ ਵਧੀਆ ਹੁੰਦੀ ਆ ਕਰਦੀ ਆ ਵੀ ਸ਼ੁਰੂ ਕੰਮ ਹੁਣ ਚਾਹ ਚੂਨ ਲਿਆ ਆ ਚਾਹ ਪਿਲਾ ਦਿੰਦਾ ਠੰਡਾ ਹੀ ਫੜ ਲਈ ਹੁਣ ਚਾਹ ਦਾ ਕਿਵੇਂ ਠੰਡਾ ਪੀ ਦੋ ਚਲੋ ਹੁਣ ਕਰਦੇ ਆ ਸਨਾਟ ਸੰਤ ਦੇ ਲਾਗਾਂ ਵੱਡੀਆਂ ਵੀ ਆ ਖੰਬੇ ਖੁੰਬੇ ਸਭ ਚੱਕੇ ਦੇ ਆ ਚੱਕੇ ਹੋਏ ਹਾਂ ਚੱਕਣਾ ਤਾਂ ਨੀ ਕੋਈ ਹੈ ਵਿਚਾਲੇ ਦਾ ਨੇੜਿਕਾ ਤਾਂ ਨੀ ਕੋਈ ਐਂਡੇ ਆਉਣ ਤਾਂ ਹੈ ਐਂਡੇ ਆਉਣ ਤਾਂ ਹਾਂ ਐਂਡੇ ਆਉਣਾ ਉਦੋਂ ਹੋ ਲਿਆ ਕੰਮ ਹੈ ਕੱਲ ਕਾਦਾ ਕੱਲ ਲੱਗੀ ਤੇ ਉੱਥੇ ਹੈ ਹੋਰ ਆਏ ਤੇ ਆਈ ਦੀ ਮਿਹਰਬਾਨੀ ਆ ਸਾਰੀ ਉਹਦਾ ਖੜਾ ਆਹੋ ਅੱਛਾ ਹੁਣ ਦੇਖ ਤਾਰਾਂ ਲੱਗਦੀਆਂ ਹਾਂ ਮੇਰਾ ਤਾਂ ਫਰਜ਼ ਬਾਈ ਪੁੱਛਣਾ ਜਗਲਾ ਤਾਰਾਂ ਥੱਲੇ ਮਾਲਕ ਮੂਹਰੇ ਖੜਾ ਮੇਰਾ ਤਾਂ ਫਰਜ਼ ਪੁੱਛਣਾ ਬਾਈ ਲਾਈਟ ਤਾਂ ਨਹੀਂ ਹੈਗੀ ਕਿ ਯਾਰ ਕਾਲਾ ਕਹਿੰਦਾ ਨਹੀਂ ਐ ਨਹੀਂ ਆਉਣ ਦੇ ਆਉਣ ਦੇ ਨਹੀਂ ਖੜਾਈ ਜਾਂਦਾ ਅੱਛਾ ਭਾਈ ਔਗਰ ਨਾ ਯੂਪੀ ਵਾਲਾ ਪਰਖੜਾ ਦਾ ਯਾਰ ਔਗਰ ਲੱਗਿਆ ਫੜਕ ਫੜਕ ਜੀ ਹੋਵੇ ਕਹਿੰਦਾ ਲਾਈਟ ਹੈਗੀ ਆ ਭਾਈ ਲਾਈਟ ਖੜੀ ਮਸ਼ੀਨ ਇੱਕਣਾ ਖੜਾ ਲਈ ਅਸੀਂ ਮੂਹਰੇ ਇਹ ਖੜੇ ਆ ਚਾਰ ਪੈ ਜੇ ਉਹਦੀ ਮਸ਼ੀਨ ਪਿੱਛੇ ਮੈਨੂੰ ਕਾਲਾ ਕਹਿੰਦਾ ਥੋੜੀ ਗਾਂ ਕਰਕੇ ਪਹੀ ਚ ਪਿੱਛੇ ਨੂੰ ਕੱਢ ਲਾ ਮਸ਼ੀਨ ਉਹ ਪਹੀ ਜਿਹੜੀ ਜਾਂਦੀ ਆ ਗੇਟ ਅੰਦਰ ਮਸ਼ੀਨ ਜਾਂ ਉੱਪਰ ਚੜਾਈ ਪਿੱਛੇ ਅੱਗ ਲੱਗੀ ਹੋਈ ਆਪਾਂ ਕਹਿਣ ਨੇ ਕੰਮ ਕਰਿਆ ਪਾਣੀ ਵਾਲੀ ਨੇ ਕਾਲਾ ਕਹਿੰਦਾ ਤਾਂ ਕਾਹਤੇ ਰੱਖੀ ਹੋਈ ਆ ਮੈਨੂੰ ਪਤਾ ਬਾਈ ਉਹ ਆਪਾਂ ਨੀ ਜਾਂਦਾ ਕਿਸੇ ਹੋਰ ਦਾ ਬਾਈ ਲੱਗ ਜਾਵੇ ਕਿਸੇ ਦਾ ਬਚਾਓ ਹੋ ਜਾਵੇ ਹੁਣ ਤੇਰਾ ਸਿਲੰਡਰ ਕਿੱਥੇ ਗਿਆ ਉਹਨੂੰ ਪੁੱਛਣਾ ਤਾਂ ਕਦੋਂ ਉਹ ਸਿਲੰਡਰ ਤਾਂ ਦੋਏ ਖਾਲੀ ਹੋ ਗਏ ਆਪਣੇ ਆਪ ਉਹ ਅੱਗ ਭਜਾਊ ਸਿਲੰਡਰ ਬਾਈ ਨੇ ਇੱਕ ਨੇ ਕਮੈਂਟ ਵੀ ਕਰਿਆ ਕਹਿੰਦਾ ਬਾਈ ਅੱਗ ਭਜਾਊ ਰੱਖੋ ਸਿਲੰਡਰ ਬਾਈ ਇਹ ਲਿਆਏ ਤੇ ਸੰਤਾਂ ਨੇ ਪਤਾ ਨੀ ਕਿੱਥੇ ਤੇ ਕਵਾੜ ਖਾਨਾ ਲਿਆਏ ਪਤਾ ਨੀ ਕਿੱਥੇ ਤੇ ਨਹੀਂ ਇਹਨਾਂ ਨੇ ਪਤਾ ਨੀ ਚੈੱਕ ਕਰ ਲਿਓ ਚੈੱਕ ਕਰਕੇ ਦੇਖਿਆ ਜਿੱਦਾਂ ਤੂੜੀ ਵਾਲੀ ਪਰ ਰੱਖਿਆ ਵਾ ਇਹਦੇ ਪਰ ਰੱਖਣ ਲੱਗਿਆ ਮੈਂ ਚਲਾ ਕੇ ਤਾਂ ਦਿਖਾਵਣਾ ਦੇਖਿਆ ਉਹ ਗਏ ਦੇ ਨਾ ਮੈਂ ਇਹਦਾ ਕਿਹਾ ਵੈਸੇ ਰੱਖੇ ਤਾਂ ਗ੍ਰਹਿ ਕਰਨੇ ਦਾ ਮੈਂ ਕਿਹਾ ਤਾਂ ਕਹਿੰਦਾ ਮੈਂ ਤਾਂ ਤੁਹਾਨੂੰ ਕਹਿੰਦਾ ਸਿਲੰਡਰ ਕਿੱਥੇ ਗਏ ਉਹ ਜ਼ੀਰੋ ਹੋਏ ਪਏ ਆ ਉਹ ਜਣੇ ਉਹ ਤਾਂ ਭਰਾਉਣੇ ਪੈਣੇ ਤੇ ਮੈਂ ਕਿਹਾ ਤਾਂ ਇਹਨੂੰ ਮੰਨਿਆ ਨਹੀਂ ਮੰਨਿਆ ਨਹੀਂ ਕਹਿੰਦਾ ਇਹ ਮੰਨਦਾ ਨਹੀਂ ਹੈਗਾ ਬਾਈ ਉਹਨੂੰ ਕਰ ਜੀ ਨੇ ਇੱਕ ਗੱਲ ਹੋਰ ਦੱਸਾਂ ਹੁਣ ਬਾਈ ਕਮੈਂਟ ਕਰੀ ਜਾਂਦੇ ਕਈ ਵੀਡੀਓ 'ਚ ਮੇਰੀਆਂ 'ਚ ਬਾਈ ਰੀਲ ਤੁਸੀਂ ਤੇਲ ਕਾਹਦੇ ਦਿੰਦੇ ਸੰਤ ਆ ਸੰਤ ਵੀ ਬਾਈ ਗਏ ਲੈ ਦਾ ਐਂ ਦੱਸੋ ਜੇ ਖਵਾਉਣੋ ਆਪਾਂ ਮਿਸਤਰੀਆਂ ਕੋ ਆਪਾਂ ਪੱਖੇ ਲਵਾਉਣ ਗਏ ਤੇ ਮੈਂ ਇਹਨੂੰ ਰੀਲ ਦੇ ਕਿਆ ਪਾਉਣ ਨੂੰ ਕਿਹਾ ਤਾਂ ਬੋਸ਼ ਲਵਾ ਲਤਾ ਹੈਗਾ ਸਾਰੇ ਨਾ ਬੈਰਿੰਗ ਕਿਹਾ ਬੈਰਿੰਗ ਵੀ ਕਿਹਾ ਤਾਂ ਹਾਂ ਬੈਰਿੰਗ ਪਾਉਣ ਨੂੰ ਕਿਹਾ ਤਾਂ ਕਿ ਨਹੀਂ ਕਿਹਾ ਤਾਂ ਹਾਂ ਬਾਈ ਬੈਰਿੰਗ ਨੂੰ ਮੰਨਿਆ ਨਹੀਂ ਹੈਗਾ ਗਾਲਾ ਕਹਿੰਦਾ ਬੈਰਿੰਗ ਨਹੀਂ ਬੈਰਿੰਗ ਟੁੱਟਦੇ ਬਹੁਤ ਦੱਸਿਓ ਬਾਈ ਤੁਸੀਂ ਕਮੈਂਟਾਂ 'ਚ ਵੀ ਰੀਲ ਦੇ ਬੈਰਿੰਗ ਕਿੰਨੇ ਕੁ ਟੁੱਟ ਜਾਂਦੇ ਆ ਸੀਜ਼ਨ 'ਚ ਕਹਿੰਦਾ ਤਾਂ ਟੁੱਟਦੇ ਹੀ ਬਹੁਤ ਸੰਤ ਲੈ ਹੁਣ ਕਹਿੰਦਾ ਗਾਹਾਂ ਨੂੰ ਪਵਾ ਲਿਆ ਹੁਣ ਮੈਂ ਉਹ ਕਟਰ ਫੇਰ ਲੈ ਕੇ ਜਾਊਂਗਾ ਉੱਥੇ ਗਿਆ ਪਿਆ ਜ਼ਿਆਦਾ ਬਿਲਕੁਲ ਬਿਲਕੁਲ ਹੁਣ ਕਹਿੰਦਾ ਆਹੀ ਕੰਮਾਂ ਪਰ ਮੰਨਦਾ ਨਹੀਂ ਹੈਗਾ ਬਾਈ ਗਏ ਦੀ ਗੱਲ ਇਹਨੂੰ ਐ ਇੱਕ ਸੀਜ਼ਨ ਪਿਛਲੇ ਸਾਲ ਇੱਕ ਨੇ ਜਲ ਹੋਇਆ ਤਾ ਮਜੀ ਨਾ ਬਾਈ ਪਰਾਲ ਜ਼ਿਆਦੇ ਹੁੰਦਾ ਰੋਡ ਏਰੀ 'ਚ ਪਾਣੀ ਜੀਰੀ ਜ਼ਿਆਦੇ ਲੱਗਿਆ ਹੋਇਆ ਹੁੰਦਾ ਪਰਾਲ ਹੁੰਦਾ ਜ਼ਿਆਦੇ ਮਾੜਾ ਮੋਟਾ ਕਿਤੇ ਫੂਸ 'ਚ ਦਾਣਾ ਆਈ ਇੱਕ ਦੋ ਦਾਣੇ ਆਉਣ ਤੇ ਮੈਨੂੰ ਪਹਿਲਾਂ ਹੀ ਕਹਿਤਾ ਮੈਂ ਕਿਹਾ ਜੇ ਆਉਂਦੇ ਆ ਨਾ ਅਜੇ ਕੋਈ ਕੁਛ ਨਹੀਂ ਵਿਗੜਿਆ ਸੀਜ਼ਨ ਦਾ ਜ਼ੋਰ ਨਹੀਂ ਵੀ ਆਪਾਂ ਡਬਲ ਗੁੜ ਕੇ ਮਗਰ ਹੋਰ ਪਾ ਲੈਂਦੇ ਕਹਿੰਦਾ ਨਹੀਂ ਜੀ ਪਾਉਣੇ ਨਹੀਂ ਭਾਜੀ ਕਹਿੰਦਾ ਸਟਾਫ ਅੱਗੇ ਟੁੱਟ ਜਾਣਗੇ ਫਲਾਣਾ ਹੋ ਜੂਗਾ ਮੈਂ ਚੱਲ ਭਾਈ ਕੋਈ ਨਹੀਂ ਮੈਂ ਚਲਾਈ ਆ ਬਾਈ ਹੌਲੀ ਹੌਲੀ ਜਾਂ ਸੀਜ਼ਨ ਦਾ ਗੱਬਾ ਜਾ ਕੇ ਨਾ ਦੋ ਤਿੰਨ ਮਸ਼ੀਨਾਂ ਦੇਖੀਆਂ ਨੇ ਭੱਜਦੀਆਂ ਫਿਰਦੀਆਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕਹਿੰਦੇ ਨਾਲਾਂ ਸਾਈਡ ਦੀ ਉਹ ਕਹਿੰਦੇ ਗੁੱਟ ਕੇ ਡਬਲ ਕਰੇ ਪਿਆ ਫਿਰ ਮੈਨੂੰ ਕਹਿੰਦਾ ਪਾ ਲਾ ਹੁਣ ਮੈਂ ਹੁਣ ਮੈਂ ਵੀ ਨਹੀਂ ਪਾਉਣਾ ਹਾਂ ਹੁਣ ਗਾਹਾਂ ਵਾਲੇ ਸੀਜ਼ਨ ਪਾਊਂਗਾ ਹੁਣ ਮੈਂ ਵੀ ਨਹੀਂ ਪਾਉਣਾ ਹਾਂ ਨਾ ਉਹਨਾਂ ਨੇ ਵੀ ਡਬਲ ਕਰੇ ਆ ਕਾਲੇ ਉਹਨਾਂ ਨੇ ਦੂਆਂ ਨੇ ਵੀ ਆਪਣੇ ਲਿਆਉਣਾ ਮਿਸਤਰੀਆਂ ਨੇ ਵਾਰ ਕਰਨੇ ਪੈਨੇ ਆ ਸਟਾਫ ਵਰਕਰ ਕੰਪਨੀ ਯਾਰ ਢਾਲ ਬਣਾ ਕੇ ਦਿੰਦੀ ਨਹੀਂ ਹੁੰਦੀ ਨਾ ਨਾ ਦਿੰਦੀ ਨਹੀਂ ਆਹ ਇਹਦਾ ਆਪ ਜਗਾੜ ਲਾਉਣੇ ਪੈਂਦੇ ਆ ਆਪ ਜਗਾੜ ਲਾਉਣੇ ਪੈਂਦੇ ਆ ਸਭ ਜਗਾੜ ਕਰਨੇ ਪੈਂਦੇ ਬਾਈ ਬਹੁਤ ਜਗਾੜ ਲਾਉਣੇ ਪੈਂਦੇ ਬਾਈ ਨਵੀਂ ਮਸ਼ੀਨ ਅਗਲਾ ਕਹਿੰਦਾ ਨਵੀਂ ਮਸ਼ੀਨ ਲੈ ਕੇ ਵੀ ਨਵੀਂ ਚਲਾਉਂਦਾ ਨਵੀਂ 'ਚ ਬਹੁਤ ਜਗਾੜ ਕਰਨੇ ਪੈਂਦੇ ਆ ਬਾਕੀ ਸੰਤ ਉਹਨਾਂ ਨੂੰ ਪੁੱਛ ਲਾ ਨਵੀਆਂ ਤੂੜੀਆਂ ਤਾੜੀ ਜਾਣੀ ਮੈਂ ਅਗਲਾ ਕਹਿੰਦਾ ਨਵੀਂ ਮਸ਼ੀਨ ਆ ਨਵਾਂ ਟਰੈਕਟਰ ਆ ਜਾਂ ਟੁੱਟਦਾ ਬਾਈ ਪੁਰਾਣੀ ਦਾ ਵੀ ਟੁੱਟਦਾ ਜਿਹੜਾ ਕੋਈ ਨਵੀਂ ਦਾ ਰੱਟ ਹੋ ਜਾਂਦਾ ਉਹੀ ਗੱਲ ਆ ਚਲੋ ਠੰਡਾ ਲਿਆਊਗਾ ਸੰਤ ਤੁਹਾਨੂੰ ਠੰਡਾ ਠੁੰਡਾ ਪੀ ਕੇ ਮੜਾ ਗਰਮੀ ਜੀ ਕੱਢਾਂਗੇ ਸਰੀਰ 'ਚੋਂ ਬੱਦਲ ਹੋਇਆ ਅੱਜ ਹੈਲੋ
ਵੀਡੀਓ ਬਣਾ। चल मौसम ने मौसम भी अज रब ने ठंडा करता ताही रब ने ठंडा करता भी करता कर बाई आली कणक च बहुत होना चौधरी रह गए हां जी जाना चौधरी ते चले जाना संत हो गए संतरा ट्राला लग्या महिंद्रा चढ़ाउण देखियो मूह चकदा नहीं अज नहीं चक्या है अगे बहुत चकदा चल ठीक है संत चलो कटर उतार लिया भाई जी ने बन गया ड्राइवर देख लो कटर उतार लिया मुंडे ने आप मैं उसे डंडा पीन लग गया कहना भाई मैं कटर उतारना जानू मीह भी भाई थोड़ा थोड़ा मीह नहीं हटता मीह पी जाता मीह पेंदे च बढ़िए संतर जीने हूँ तो ड्राइवर पूरा बन गया तू कोई नहीं कच मैं कडूंगा तेरी कच ना कृपा कर दी यार अपा कि तेरा अपना दिमाग है तो चल चलिए फिर चौधरी दे जाना चलो हूँ चलते चौधरी दे मिलते हैं थोड़ा हूँ चौधरी दे जाके आ देखो जी चौधरी अंकल दे चलती है मशीन बई बीज कणक का धाना का बीज रखते हैं ये मान लो इन्होंने बीज पहले अलग अलग बनाए हुए हैं खेत उस हिसाब गल बीज मशीन साफ करके बीज रखने हैं आ देखो आ ढेरी होर बीज की ला ली उधर जिते हम नवी ढेरी नवा बीज आ उसके बाद एक सामने ढेरी लाई हुई है उसके बाद आ ढेरी ला ली मान लो जे किसी ने हूँ कणक का बीज है बई जिम्मे हूँ धाना की पनीरी बीज आनी आ धाना के बीज भी ये वधिया तो वधिया लिया के रखते हैं आप ही बढ़ते हैं रेक साल इन्हों की रेक टैंक में मशीन अंदर बढ़ के छोटू बुरश लेके साफ करके एन तसली करा पूरी बाकी बीज बहुत वधिया होंगे इन्हों बाकी थोनों पता ही है बई अज मीह भी पई जाता भोरा भोरा कम भी कहते पिछे नू जा रहे अच तो नेड़ च है बस एक अद्धे बंदे का होर रह गया होना चौधरी अंकल दी रहिंदे छे चार सत्त अठ किले ये भी बढ़ते संत के बढ़े इन्हों तुम दिखाए दिता संत गुस्से हो गया बापू भी करता वेला अज बहुत कई घर अज वेले करते चलो हूँ दो घंटे रोटी खा के आराम भी कर लिया चौधरी अंकल दे इत्थे सौं गया पखा लग्या होया तां वधिया नज़ारे कर लैन दो घंटे वधिया नींद आई अज तां अज वर्गी नींद सारे सीजन च नहीं आई चलो हूँ सौना ही है भाई हूँ सही जन मुक के सौना ही है जी हूँ तो आओ चल दिए सामने कला बई लगे हुआ चला बदल देखो भाई कि एरिया तो हो गया साफ सारा पर तुम बदल देखो यार इधर वातावरण भाई इन्ना फर्क है इधर एरिया का वातावरण का हवा बबूलर करके देख बबूलर किमें लगे हैं किन्ने दरख्त हैं भाई देखो ये चौधरी अंकल का घर आ शैड आ पैकिंग पुकिंग सब पूरी करते हैं ये अपा ही देख साल इन्हों की बढ़ते हैं चलो हूँ मिलेंगे किसी अगली वीडियो साड़ी वीडियो देखने लिए थोड़ा सारे का बहुत बहुत धन्यवाद और चैनल में सबसक्राइब जिन्हें नहीं कर मेरा भी सबसक्राइब जरूर कर लियो थैंक यू जी थोड़ा सारे का होर भाई जी क्या हाल है जी सत श्री अकाल जी भाई बहुत वधिया होर भाई बढ़ा ली जी कणक भाई अपा ने बढ़ा ली थी काले भाई अपनी बढ़ के वेले हो गई मंडी बेच आए ठीक है रहा 15-18 के बेच झाड़ आया ठीक है झाड़ आया जी अपना ऊंचे ऊंचा पानी घट खड़ा है ठीक है रहा
ਬਾਕੀ ਜਿਹਦੇ ਡੂੰਗੀ ਆ ਕਿਸੇ ਦਾ 10 ਦਾ ਵੀ ਆਇਆ ਏ ਲੱਗੀ ਤਾਂ ਆਇਆ ਜੀ ਹਾਂਜੀ ਹਾਂਜੀ ਕਿਸੇ ਦੇ 5-6 ਦਾ ਵੀ ਆਇਆ ਜੀ ਬੌਕ ਨਿੰਮੇ ਬਾਈ ਨਾਲ ਜੀ ਆਪਾਂ ਲੱਗੇ ਹੋਏ ਫਿੱਟਣ ਜੀ ਮਿਲਦੇ ਆਪਾਂ ਨਿੰਮੇ ਬਾਈ ਨੂੰ ਜੀ ਨਿੰਮਾ ਬਾਈ ਜਾਣ ਮਾਹੌਲ 'ਤੇ ਵੀਡੀਓ 'ਚ ਬਹੁਤ ਆਉਂਦਾ ਤਾ ਜੀ ਚਲੋ ਮਿਲਾਉਂਦਾ ਮੈਂ ਤੁਹਾਨੂੰ ਨਿੰਮੇ ਬਾਈ ਨੂੰ ਜੀ ਸਾਰੇ ਵੀਰਾਂ ਨੂੰ ਜੀ ਬਾਈ ਫਿਰ ਆਪਣੇ ਫਿੱਟਾਂ ਆਪਣੇ ਆਈ ਰਹਿ ਗਈ ਫਿਰ ਤਾਂ ਪੱਟ ਹੋ ਜਾਣੀ ਹੈ ਨਾ ਜੀ ਉੱਧਰ ਖੜਾ ਹੈ ਅੱਛਾ ਜੀ ਪਾਰ ਉੱਧਰ ਜੀ ਕੱਲ੍ਹ ਨੂੰ ਵਧਾਉਣੀ ਆ ਉਹ ਅੱਛਾ ਜੀ ਅੱਛਾ ਜੀ ਤੂੜੀ ਵਧੀਆ ਬਣ ਜਾਂਦੀ ਹੈ ਜੂਨ ਦੀ ਵੱਡੀ ਠੀਕ ਹੈ ਤੁਸੀਂ ਹੁਕਮ ਕਰੋ ਜੀ ਜੋ ਹੁਕਮ ਕਰਤਾ ਠੀਕ ਹੈ ਜੀ ਠੀਕ ਹੈ ਇਹ ਤਾਂ ਫਿਰ ਆਪਣਾ ਪੱਟ ਕੇ ਫਿਰ ਹੜੰਬੇ ਪਾ ਲਾਉਣਾ ਜੀ ਹੈ ਹਾਂਜੀ ਹਾਂਜੀ ਤਾਂ ਕਰਕੇ ਨਹੀਂ ਤਾਂ ਅੱਜੇ ਬਣਾ ਲੈਣੀ ਜੇ ਟਰਾਲਾ ਬੜਾ ਹੁੰਦਾ ਠੀਕ ਹੈ ਭਾਈ ਹਾਂਜੀ ਹਾਂਜੀ ਲੋ ਜੀ ਬਾਈ ਨੇ ਆਪਣੀ ਪੱਟ ਕੇ ਜੀ ਫਿਰ ਬਾਈ ਨੇ ਹੜੰਪੇ ਪਰ ਲੱਗਣਾ ਮੜਾ ਚਾਚੇ ਨਾਲ ਆਪਣੇ ਨਾਲ ਮੱਤਰ ਕਰਾਉਣੀ ਉੱਥੇ ਸਾਹਮਣੇ ਹੜੰਪਾ ਖੜਾ ਜੀ ਹਾਂਜੀ ਭਰੀਆਂ ਕੋਲ ਕਰੀਆਂ ਹੋਈਆਂ ਇਹਨਾਂ ਦੇ ਥੋੜੇ ਬਹੁਤੇ ਰਹਿ ਗਈਆਂ ਤੂੜੀ ਵੀ ਲੋੜ ਤੇ ਸਾਡੇ ਕੋਲ ਤੂੜੀ ਹੁਣ ਅਸੀਂ ਲੈ ਲਈ 5 ਟਰਾਲੀਆਂ ਕਿਤੇ ਬਣਵਾ ਲਈਆਂ ਹਾਂ ਬਾਕੀ ਆਪਣੀ ਹੋ ਜਾਣੀ ਫਰ ਜਾਣ ਠੀਕ ਹੈ ਜੀ ਗਾਂ ਨੂੰ ਚੜੇ ਭਾਈ ਵੱਧ ਬੀਜ ਲੂਗੇ ਹਾਂਜੀ ਹਾਂਜੀ ਠੀਕ ਨਹੀਂ ਹਾਂ ਮੱਕੀ ਵੀ ਦੇਣੀ ਠੀਕ ਹੈ ਚਲੋ ਠੀਕ ਹੈ ਜੀ ਬਹੁਤ ਧੰਨਵਾਦ ਹੈ ਜੀ ਚੰਗਾ ਚੰਗਾ